ठंड ठंड करते अपना कई बार ना पानी वाला काम करन तो ज्यादा डरन लग जाने। सो पहला जो ठंड ठंड अंदरों मन कवे ना भी अज ठंड है फटाफट सवेरे उठो फटाफट मशीन च पाओ पानी। तो देख लो जिमें मैं फटाफट कपड़े धोई जानी हाँ, इस तरह सब तो पहला कपड़े धोने शुरू कर दो, फिर वॉशरूम साफ करो, फिर उस तो बाद नहाओ, फिर तुसी एंट्री करो जी रसोई की है ना, तो इतों काम शुरू करो तो फिर देखो तुसी अंदर थोड़ी किन्नी फुर्ती आती है। कहिंदे ना कि आपां रजाइयां 'च ही बैठे सोचते रहने भी अज बहुत ठंड है, या फिर रसोई दे विच वड़ जाने उत्थे भी आपां गैस मूहरे ही खड़ना हुंदा हैगा। तो कहिंदे ना पहला ठंड वाला काम नबेड़ लो। तो कल रात नूं मैनूं कह रहे सीगे कहिंदे अज मीह आऊगा ते समान चक दे, मैं भाई सारा समान चकता मैं देखा अद्धी रात उठ के, मैं कहा भाई मीह तो नहीं है, एक दो चीज़ा पईयां सीगियां बाहर ते मैं देखा मीह तो भाई है नहीं, तो तारे निकले पे है। तो अज बस सवेरे सवेरे मैनू ए हो गया, मैं कहा चल भाई एक बारी हुण तू फटाफट मशीन ला के फिर तो दे कपड़े। तो ये देख लो मेरे नवा कुर्ता पाया होया तो थोड़ा जा ना उच्चा है ये कुर्ता, इस करके फिर मैं इस तरह ही मैं चल रफ टफ ला लें, है तो गर्म है ना, मन बहुत कुछ कई बार कहन लग जाता है, तो जड़ा कुछ मन कहता वह नहीं हुंदा हैगा। तो देख लो नाल दी नाल मशीन चली जाती है फटाफट, मैं कपड़े भी मतलब अज मैं ना स्पीड से वीडियो नहीं की हैगी, तो अज मैं थोड़ा जा कैमरा नेड़े रखा हैगा है, तो तुम देख सकते हो कि मैं फटाफट किवें धोनी हाँ कपड़े। तो बस आ कपड़े धोन तो बाद फिर देख लो जी मैं रसोई च ही वड़ना है, फिर ठंड लगनी शुरू होंगी है। तुसी दस्यो मैनू कि मेरी गल सही है कि गलत है। अज मेरी आवाज़ थोड़ी जी भारी इस करके लग रही है, ठंड बहुत चढ़ जाती मैं जिस दिन मैं कपड़े धोवा ना, तो मैं बहुत ठंड चढ़ जाती है, फिर आवाज़ भारी हो जाती है। जे कोई गोली पेन किलर या पैरासीटामोल खा ला तो ठीक है, नहीं तो फिर इस तरह ही होंगे जो आप सो जाने ना, फिर उस तो बाद मतलब ठीक होंगी है। लो जी कपड़े साढ़े नाल दी नाल ही स्पिन हो रहे हैं, स्पिन मैं ना ज़्यादा कर दिनी होंगी हाँ, क्योंकि जो सर्दियों के आप कपड़े धोने हैं ना तो आपू मतलब नॉर्मल पानी के नाल ही कपड़े धोने चाहिए है, ज़्यादा गर्म नहीं पाना चाहिए। तो फिर जो आप सुकाने फिर सारे कपड़िया की ना कहते जी गैटअप होंगी है ना वो खराब हो जाती है, इस करके कपड़े वूलन दे हुंदे है ना तुसी हमेशा उनू ताजे पानी नाल ही धोवो तो ताजे पानी नाल ही निचोड़ो, तो स्पिन चाहे तुसी ज़्यादा ना करो तो कपड़े तुहाडे फटाफट सुकनगे। जिन्हां दे चार चार पांच पांच दिन कपड़े नहीं ना सुकदे ये ट्रिक नाल तुसी जरूर कपड़े धोवो तो सुकावो। तो हुण देख लो जी आपां एक टी शर्ट सीगी तो वह मैं कहा चल चिट्टी हैगी, हुण इहदे पिछे पानी की पाना, बाल्टी च थोड़ा जिहा पानी पा के सर्फ पा के तो इस तरह मल दिनी है, तो बहुत वधिया कपड़े धोते जाते हैं, बहुत मज़ा आता है सवेरे सवेरे कपड़े धोन का। तुम भी मैं दस्यो कि तुम ताजे पानी से कपड़े धोने तो मज़ा आता है कि नहीं आता, मैं बहुत आता है, इस करके मैं फटाफट देख लो जी कपड़े धोन लग जाती हाँ, फिर रसोई के वड़ती हाँ, क्योंकि जे आप रसोई के सीधा उठ के चले जाइए ना तो फिर अपना पानी जी नहीं करता है। तो इस ट्रिक नाल तुसी काम की शुरुआत जरूर करके देखियो, तो फिर देखियो तुहानू सारा दिन सर्दी लगती है कि नहीं लगती है ना। अक्सर तुसी देखिया होगा कि मैं सारी सर्दी अपना सिर नहीं ढकिया हैगा, क्योंकि जे ठंड लानी है ना ठंड दे नाल सानू पहला सामना करना पवेगा है ना, जिस तरह कि मैं कीता है। तो हुण तुसी देख सकते हो भी मिठू जी बाहर आ चुके हैं, इन्हू पता चल जाता है कि हुण मैं कपड़े धो ले ते हुण मैं बाहर आ जा। जो मैं कपड़े धोनी हाँ ना तो यह मशीन के खड़के नाल अंदर छुप के बह जाता है, इन्हू बहुत घट मौका मिलता है बाहर निकलन का, पर जो ये बाहर निकलता है मैं फटाफट एदा मतलब ना क्लिप शूट कर लैनी हुन्नी आ। ते हुण देख लो जी बस इस तो बाद फिर मैं जाऊंगी अपना रसोई दे विच नाश्ता बनाने वास्ते है ना, ते मैं नहा चुकी हाँ, ते थोड़ी देर मैं बैठी हाँ धुप्पे, एक मैं वॉशरूम साफ किया ते एक मैं कपड़े धोते ते आपदा नहा धो ली, हुण मेरे सारे दिन का काम देख लो जी खत्म हो गया है ना।
ਤੇ ਇਹ ਬਸ ਜਦੋਂ ਮੈਂ ਬਾਹਰ ਨਿਕਲਦੀ ਹਾਂ ਨਾ ਉਸ ਟਾਈਮ ਹੀ ਜਾਂ ਬਾਹਰ ਬੈਠੇ ਹੁੰਦੇ ਹਾਂ ਅਸੀਂ ਮੈਂ ਔਰ ਮੇਰੇ ਹਸਬੈਂਡ, ਤੇ ਉਹਦੀ ਇਹ ਬਾਹਰ ਨਿਕਲਦਾ ਤੇ ਉਹਦੀ ਖੇਡ ਕੇ ਫਿਰ ਨਾਲ ਦੀ ਨਾਲ ਸਾਡੇ ਨਾਲ ਅੰਦਰ ਚਲਾ ਜਾਂਦਾ ਹੈ। ਕਿਉਂਕਿ ਸਾਡੇ ਇੱਥੇ ਨਾ ਬਿੱਲੀਆਂ ਬਹੁਤ ਆਉਂਦੀਆਂ ਤੇ ਸਾਨੂੰ ਇਹ ਡਰ ਰਹਿੰਦਾ ਹੈ ਵੀ ਜਦੋਂ ਇਹਦੀ ਗਰਦਨ ਕਿਸੇ ਨੇ ਫੜ ਲਈ ਨਾ ਬਿੱਲੀ ਨੇ ਤੇ ਫਿਰ ਸਾਨੂੰ ਵੀ ਇਹਦੀ ਆਵਾਜ਼ ਨਹੀਂ ਆਉਣੀ ਤੇ ਬਿੱਲੀ ਤਾਂ ਵੈਸੇ ਹੀ ਹੈ ਨਾ ਚਪਟ ਕੇ ਲੈ ਜੂਗੀ। ਤੇ ਇਹਦਾ ਖਰਗੋਸ਼ ਦਾ ਬਹੁਤ ਧਿਆਨ ਰੱਖਣਾ ਪੈਂਦਾ ਹੈ। ਖਰਗੋਸ਼ ਤੁਸੀਂ ਕਹਿ ਸਕਦੇ ਹੋ ਪਰ ਅਸੀਂ ਇਹਨੂੰ ਮਿੱਟੂ ਮਿੱਟੂ ਇਹ ਦੇਖਿਓ ਨਾ ਇਸ ਤਰ੍ਹਾਂ ਲੇਟ ਜਾਂਦਾ ਹੈ ਨਾ। ਅਤੇ ਮੇਰੇ ਕੋਲ ਨਾ ਇੱਕ ਹੱਥ ਦੇ ਵਿੱਚ ਕੈਮਰਾ ਫੜਿਆ ਹੋਇਆ ਅਤੇ ਨਹੀਂ ਤਾਂ ਮੈਂ ਤੁਹਾਨੂੰ ਦਿਖਾਉਂਦੀ ਦੇਖਦੀ ਹਾਂ ਮੈਂ ਇਹ ਦੇਖੋ ਸਾਹਮਣੇ ਸਟੈਂਡ ਪਿਆ ਨਾ ਅਤੇ ਮੈਂ ਕੋਸ਼ਿਸ਼ ਕਰਕੇ ਦੇਖਦੀ ਹਾਂ। ਸਟੈਂਡ 'ਤੇ ਮੇਰੇ ਕੋਲ ਇੱਕ ਹੱਥ ਨਾਲ ਫੋਨ ਲੱਗ ਗਿਆ ਅਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ। ਇਹ ਦੇਖਿਓ ਬਿਲਕੁਲ ਇਹਨੂੰ ਜਿਸ ਤਰ੍ਹਾਂ ਆਪਾਂ ਪਾਲਦੇ ਹਾਂ ਨਾ ਅਤੇ ਉਸ ਤਰ੍ਹਾਂ ਹੀ ਇਹ ਆਪਣੇ ਨਾਲ ਦੇਖੋ ਮਤਲਬ ਆਪਣੇ ਤੋਂ ਪਿਆਰ ਲੈਂਦਾ ਹੈਗਾ। ਇਹ ਦੇਖ ਲਓ ਹਾਂ ਹਾਂ ਮਿੱਠੂ ਹਾਂ। ਹੁਣ ਨਾ ਕੁਛ ਐਸੀਆਂ ਹਰਕਤਾਂ ਕਰ ਰਿਹਾ ਸੀ ਜਿਵੇਂ ਛੋਟਾ ਬੱਚਾ ਹੁੰਦਾ ਨਾ ਅਤੇ ਆਪਾਂ ਗੋਦੀ 'ਚ ਚੱਕਿਆ ਹੁੰਦਾ ਅਤੇ ਬਾਰ ਬਾਰ ਆਪਣੇ ਹੱਥ ਪੈਰ ਆਪਾਂ ਨੂੰ ਹੱਥ 'ਚ ਫੜਾਉਂਦਾ ਅਤੇ ਇਸ ਤਰ੍ਹਾਂ ਇਹ ਕਰ ਰਿਹਾ ਸੀ। ਮੈਂ ਫਟਾਫਟ ਨਾ ਫੋਨ ਚੱਕ ਕੇ ਲਿਆਈ। ਦੇਖ ਲਓ ਜਾਨਵਰ ਸਾਰੀ ਭਾਸ਼ਾ ਸਮਝਦਾ ਹੈ ਨਾ। ਅਤੇ ਇੱਕ ਨਾ ਕਹਿੰਦੇ ਹੈ ਜਿਸ ਤਰ੍ਹਾਂ ਮੈਂ ਅਕਸਰ ਵੀਡੀਓ ਦੇ ਵਿੱਚ ਬੋਲਦੀ ਹੁੰਦੀ ਹਾਂ ਇਨਸਾਨ ਨਹੀਂ ਸਮਝ ਪਾਉਂਦਾ ਜਾਨਵਰ ਬਹੁਤ ਜਲਦੀ ਸਮਝ ਪਾਉਂਦਾ। ਇਹ ਦੇਖੋ ਨਹੀਂ ਤਾਂ ਇਹ ਡਰ ਕੇ ਨਾ ਇੱਕ ਮਿੰਟ 'ਚ ਭੱਜ ਜਾਂਦਾ, ਇਹ ਮੇਰੀ ਗੋਦੀ 'ਚ ਇਸ ਤਰ੍ਹਾਂ ਸੋ ਜਾਂਦਾ। ਮਿੱਠੂ ਹਾਏ ਕਦੋ ਹਾਏ ਹੈਲੋ ਕਦੋ। ਕਹਿੰਦੇ ਨਾ ਉਮੀਦ ਇਨਸਾਨਾਂ 'ਤੇ ਰੱਖਣ ਨਾਲੋਂ ਜ਼ਿਆਦਾ ਨਾ ਹੈ ਨਾ। ਅਤੇ ਇਹ ਜਾਨਵਰ ਵਿਚਾਰੇ ਬੇਜ਼ੁਬਾਨ ਹੁੰਦੇ ਹੈ ਅਤੇ ਬਹੁਤ ਪਿਆਰ ਲੈਂਦੇ ਆ ਅਤੇ ਬਹੁਤ ਪਿਆਰ ਦਿੰਦੇ। ਇਹ ਦੇਖੋ ਹੱਥ ਕਿਵੇਂ ਪਕੜਾ ਰਿਹਾ ਮੈਨੂੰ। ਇਹ ਦੇਖੋ ਮੈਂ ਤੁਹਾਨੂੰ ਦਿਖਾਉਂਦੀ ਹਾਂ ਮਿੱਟੂ ਮਿੱਟੂ ਦਿਖਾਉਂਦੀ ਹਾਂ ਇੱਕ ਮਿੰਟ। ਓਏ ਮਿੱਟੂ ਸਿੱਧੇ ਹੋ ਜਾਓ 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 ਸਿੱਧੇ ਹੋ ਜਾਓ। ਹਾਏ ਕੱਦੋ ਇਹਦੇ ਨੱਕ 'ਤੇ ਨਾ ਭਾਈ ਪਤਾ ਨਹੀਂ ਕੀ ਹੋ ਗਿਆ। ਇਹ ਦੇਖੋ ਨਾ ਇਹਦੀ ਦਵਾਈ ਵੀ ਲਿਆਉਂਦੀ ਸੀ ਪਰ ਇਹ ਦਵਾਈ ਆਪਣੇ ਆਪ ਹੀ ਲਾ ਦਿੰਦਾ। ਮੈਨੂੰ ਨਾ ਇਹਤੇ ਤਰਸ ਬਹੁਤ ਆਉਂਦਾ ਬਹੁਤ ਜ਼ਿਆਦਾ। ਪਤਾ ਕਿਉਂ? ਇੱਕ ਤਾਂ ਇਹ ਬੋਲ ਨਹੀਂ ਸਕਦਾ। ਕਹਿੰਦੇ ਨਾ ਜੇ ਬਿੱਲੀ ਗਰਦਨ ਵੀ ਫੜ ਲਏ ਨਾ ਤੇ ਤਾਂ ਵੀ ਇਹ ਬੋਲੇਗਾ ਨਹੀਂ ਕੁਛ ਵੀ ਹੈ ਨਾ, ਚੁੱਪ ਚਾਪ ਮਤਲਬ ਬੋਲੇਗਾ ਹੀ ਨਹੀਂ ਜਦੋਂ ਇਹ ਬੋਲ ਹੀ ਨਹੀਂ ਸਕਦਾ ਹੈਗਾ ਹੈ ਨਾ। ਅਤੇ ਮਤਲਬ ਐਸੇ ਜਾਨਵਰਾਂ ਤੋਂ ਨਾ ਬੜਾ ਮਤਲਬ ਇੱਕ ਨਾ ਤਰਸ ਵੀ ਆਉਂਦਾ ਹੈ ਅਤੇ ਇੱਕ ਬਹੁਤ ਕੁਛ ਸਿੱਖਣ ਨੂੰ ਵੀ ਮਿਲਦਾ ਹੈਗਾ। ਅਤੇ ਹਾਏ ਕਹਿੰਦੇ ਵੀ ਨਾ ਚੋਟ ਲੱਗਦੀ, ਹਾਏ ਕਹਿੰਦੇ ਵੀ ਇਹ ਕੁਛ ਵੀ ਨਹੀਂ ਹਾਏ ਕਰ ਸਕਦਾ। ਮਨ ਦੀ ਇੱਛਾ ਇਹ ਹੈ ਮੇਰੀ ਕਿ ਜਦੋਂ ਵੀ ਸਾਡਾ ਆਪਣਾ ਮਕਾਨ ਬਣੇ ਅਤੇ ਮੈਂ ਇਹ ਜਿਹੜੇ ਬੇਜ਼ੁਬਾਨ ਜਾਨਵਰ ਹੁੰਦੇ ਆ ਨਾ ਅਤੇ ਇਹਨਾਂ ਵਾਸਤੇ ਮੈਂ ਜ਼ਰੂਰ ਆਪਣੇ ਮਕਾਨ ਦੇ ਵਿੱਚ ਇੱਕ ਹਿੱਸਾ ਐਸਾ ਬਣਾਉਂਗੀ, ਮੈਂ ਜਿੱਥੇ ਇਸ ਤਰ੍ਹਾਂ ਕੱਚੀ ਜਗ੍ਹਾ ਰੱਖੂੰਗੀ ਜ਼ਰੂਰ ਹੈ ਨਾ। ਉਮੀਦ ਬਹੁਤ ਹੈ ਮੈਨੂੰ ਕਿ ਮੈਂ ਮਤਲਬ ਇਹ ਕਰਾਂ ਇਹ ਕਰਾਂ, ਪਰ ਨਾ ਕਈ ਵਾਰ ਇਨਸਾਨ ਬੇਬਸ ਹੋ ਜਾਂਦਾ ਅਤੇ ਕਰ ਨਹੀਂ ਸਕਦਾ ਉਹ ਕੰਮ। ਅਤੇ ਇੱਕ ਨਾ ਇਹ ਹੁੰਦਾ ਕਿ ਕੁਛ ਬੰਦਾ ਹਾਲਾਤਾਂ ਕਰਕੇ ਵੀ ਮਜਬੂਰ ਹੋ ਜਾਂਦਾ ਆਪਣੇ ਸਮੇਂ ਕਰਕੇ ਹੈ ਨਾ। ਹਾਲਾਤ ਤਾਂ ਚਲੋ ਬਦਲਦੇ ਹੀ ਰਹਿੰਦੇ ਹੈਗੇ ਹੈ, ਪਰ ਮੈਂ ਔਰ ਮੇਰੇ ਹਸਬੈਂਡ ਨੇ ਇਹੀ ਡਿਸੀਜ਼ਨ ਲਿੱਤਾ ਹੋਇਆ ਕਿ ਜਦੋਂ ਵੀ ਅਸੀਂ ਆਪਣਾ ਮਕਾਨ ਬਣਾਵਾਂਗੇ ਤਾਂ ਇਹ ਬੇਜ਼ੁਬਾਨ ਜਾਨਵਰਾਂ ਨੂੰ ਜ਼ਰੂਰ ਅਸੀਂ ਉੱਥੇ ਇਹਨਾਂ ਦੀ ਇੱਕ ਜਗ੍ਹਾ ਬਣਾਵਾਂਗੇ। ਅਤੇ ਜਿਵੇਂ ਮਿੱਠੂ ਉਹਨਾਂ ਸਾਰਿਆਂ ਦਾ ਸਰਦਾਰ ਹੋਊਗਾ ਹੈ ਨਾ ਮਿੱਠੂ, ਹੈ ਨਾ ਮਿੱਠੂ, ਕਿਉਂਕਿ ਮਿੱਠੂ ਨੂੰ ਅਸੀਂ ਇੱਕ ਕਹਿੰਦੇ ਨਾ ਇਹ ਸਾਡੀ ਫੈਮਿਲੀ ਮੈਂਬਰ ਸਾਡਾ ਫੈਮਿਲੀ ਮੈਂਬਰ ਬਣ ਚੁੱਕਿਆ ਹੈ ਨਾ ਮਿੱਠੂ। ਇਹ ਦੇਖੋ ਇਹ ਦੇਖੋ ਮੇਰੇ ਮਿੱਠੂ ਦੇ ਹੱਥ, ਇਹ ਦੇਖੋ ਮਿੱਠੂ ਦੇ ਹੱਥ ਮੇਰੇ ਬੱਚੇ। ਅਤੇ ਅਸੀਂ ਦੋਨੋਂ ਹਸਬੈਂਡ ਵਾਈਫ ਇਹਨੂੰ ਬਹੁਤ ਪਿਆਰ ਕਰਦੇ ਹਾਂ ਬਹੁਤ ਹੀ ਜ਼ਿਆਦਾ। ਅਤੇ ਤੁਸੀਂ ਵੀ ਦੱਸਿਓ ਤੁਸੀਂ ਕੀ ਸੋਚਦੇ ਹੋ ਹੈ ਨਾ। ਹੋ ਸਕਦਾ ਸ਼ਾਇਦ ਮੇਰਾ ਮਨ ਸੈਂਸ ਮੇਰਾ ਮਨ ਸੈਂਸਿਟਿਵ ਬਹੁਤ ਹੈ, ਬਹੁਤ ਜ਼ਿਆਦਾ ਮੇਰਾ ਮਨ ਸੈਂਸਿਟਿਵ ਹੈਗਾ। ਅਤੇ ਇਹਨਾਂ ਚੀਜ਼ਾਂ ਦੇ ਵਿੱਚ ਮੈਂ ਬਹੁਤ ਕੁਛ ਸੋਚਦੀ ਹੁੰਦੀ ਹਾਂ ਕਿ ਸਾਨੂੰ ਤਾਂ ਫਿਰ ਵੀ ਇਨਸਾਨ ਦਾ ਰੂਪ ਮਿਲਿਆ ਹੋਇਆ ਅਤੇ ਫਿਰ ਵੀ ਆਪਾਂ ਇੰਨਾ ਆਪਣੀ ਜ਼ਿੰਦਗੀ ਤੋਂ ਗਿਲਾ ਸ਼ਿਕਵਾ ਕਰਦੇ ਹਾਂ। ਇਹ ਕਿਹਦੇ ਨਾਲ ਕਰਨ ਹੈ ਨਾ, ਇਹਨਾਂ ਨੇ ਸਿਰਫ ਖਾਣਾ ਪੀਣਾ ਹੁੰਦਾ ਅਤੇ ਆਪਣਾ ਕੁਛ ਕਹਿੰਦੇ ਨਾ ਦੱਸ ਵੀ ਨਹੀਂ ਕੁਛ ਸਕਦਾ।
हाई भी नहीं कर सकता। हुण इहदा कुछ दुखदा है ना मेरे, हुण जिवें कोई प्रॉब्लम हुंदी है या साडे या तुहाडे किसी दे भी प्रॉब्लम हुंदी आपां दस दिंदे आ, इह बेचारा की बोलूगा है ना। इहनूं असीं सिर्फ फील कर सकदे आ। हुण जिवें रोटी नहीं खांदा तां मैनूं इह हो जांदा वी शायद इहनूं भुख नहीं है ना, आपां इन्ना गैस कर सकदे आ। ਅਤੇ ਸੋ ਕਿੰਨਾ ਪੁੰਨ ਲੱਗਦਾ ਇਹੋ ਜਿਹੇ ਜਾਨਵਰਾਂ ਨੂੰ ਪਾਲਣ ਦਾ। ਇਨਸਾਨ ਕਦਰ ਨਹੀਂ ਕਰਦਾ ਹੈਗਾ ਬਿਲਕੁਲ ਵੀ, ਜੇ ਆਪਾਂ ਇਨਸਾਨ ਦੀ ਕਿਸੇ ਵੀ ਰਿਸ਼ਤੇ ਦੇ ਵਿੱਚ ਆਪਾਂ ਮਤਲਬ ਸੇਵਾ ਕਰੀਏ, ਚਾਹੇ ਫੈਮਿਲੀ ਦਾ ਕੋਈ ਵੀ ਮੈਂਬਰ ਹੋਵੇ, ਅਤੇ ਉਹਨਾਂ ਦੀ ਆਪਾਂ ਜਿੰਨੀ ਮਰਜ਼ੀ ਸੇਵਾ ਕਰ ਲਈਏ, ਪਰ ਫਿਰ ਵੀ ਉਹ ਆਪਾਂ ਨੂੰ ਮਤਲਬ ਆਪਣਾ ਆਪਾਂ ਦਿਖਾ ਦਾਂਗੇ ਆਪਣਾਪਨ, ਅਤੇ ਉਹ ਨਹੀਂ ਆਪਾਂ ਨੂੰ ਆਪਣਾਪਨ ਦਿਖਾਊਗਾ। ਅਤੇ ਬਸ ਕਹਿੰਦੇ ਨਾ ਪਰਮਾਤਮਾ ਮੇਰੀ ਸੋਚ ਇੱਦਾਂ ਹੀ ਰੱਖੀ ਜਿਸ ਤਰ੍ਹਾਂ ਮੇਰੀ ਚਲਦੀ ਆਈ ਹੈ, ਹੈ ਨਾ। ਅਤੇ ਜਿਸ ਤਰ੍ਹਾਂ ਮੇਰੀ ਹੁਣ ਹੈਗੀ, ਹੁਣ ਐਕਚੁਲੀ ਮੇਰਾ ਮਨ ਬਹੁਤ ਜ਼ਿਆਦਾ ਸੈਂਸਿਟਿਵ ਹੋ ਗਿਆ, ਅਤੇ ਤਾਂ ਹੀ ਮੈਂ ਤੁਹਾਨੂੰ ਸਾਰਿਆਂ ਨੂੰ ਕਹਿੰਦੀ ਹੁੰਦੀ ਹਾਂ ਕਿ ਮੈਨੂੰ ਤੁਸੀਂ ਜ਼ਰੂਰ ਦੱਸਿਆ ਕਰੋ ਵੀਡੀਓ ਕਿਸ ਤਰ੍ਹਾਂ ਬਣਦੀ ਹੈਗੀ ਹੈ। ਮਨ ਸੈਂਸਿਟਿਵ ਹੋਣ ਕਰਕੇ ਜੇ ਮੈਂ ਜਿਸ ਤਰ੍ਹਾਂ ਕਈ ਵਾਰ ਬਹੁਤ ਜ਼ਿਆਦਾ ਇਮੋਸ਼ਨਲ ਹੋ ਜਾਂਦੀ ਹਾਂ, ਜਿਹੜੀ ਮੇਰੀ ਪਿਛਲੀ ਵੀਡੀਓ ਹੈ ਨਾ, ਅਤੇ ਉਹਦੇ ਵਿੱਚ ਤਾਂ ਮੈਂ ਬਹੁਤ ਜ਼ਿਆਦਾ ਇਮੋਸ਼ਨਲ ਹੋ ਜਾਂਦੀ ਸੀ, ਕਿਉਂਕਿ ਉਸ ਟਾਈਮ ਨਾ ਹਜੇ ਮੈਂ ਉਸ ਟਾਈਮ ਪੀਰੀਅਡ 'ਚੋਂ ਮਤਲਬ ਨਿਕਲ ਨਹੀਂ ਪਾ ਰਹੀ ਸੀਗੀ। ਅਤੇ ਕਹਿੰਦੇ ਨਾ ਦੁੱਖ ਦੇਣ ਵਾਲੇ ਵੀ ਆਪਣੇ ਹੁੰਦੇ ਆ, ਅਤੇ ਬਸ ਜਦੋਂ ਦਾ ਸਾਡੇ ਘਰ, ਮੈਂ ਇੱਕੋ ਹੀ ਗੱਲ ਕਹੂੰਗੀ, ਜਦੋਂ ਦਾ ਸਾਡੇ ਘਰ ਮਿੱਠੂ ਆਇਆ ਅਤੇ ਸਾਡੇ ਘਰ ਦਾ ਮਾਹੌਲ ਚੇਂਜ ਹੋ ਗਿਆ ਸਾਰਾ। ਅਤੇ ਹਰੇਕ ਮਤਲਬ ਜਿਵੇਂ ਹੁਣ ਅਸੀਂ ਹਰੇਕ ਚੀਜ਼ ਦੇ ਵਿੱਚ ਮਿੱਠੂ ਨੂੰ ਸ਼ਾਮਿਲ ਕਰਦੇ ਹਾਂ, ਜੇ ਕੋਈ ਚੀਜ਼ ਆਉਂਦੀ ਹੈ ਮਿੱਠੂ ਫਟਾਫਟ ਸਾਡੇ ਕੋਲ ਭੱਜ ਕੇ ਆ ਜਾਂਦਾ ਹੈ ਨਾ। ਮਿੱਠੂ ਮਿੱਠੂ ਭੱਜ ਕੇ ਆਉਂਦਾ ਇਹਨੂੰ ਤਾਂ, ਹੁਣ ਦੇਖ ਲਓ ਕਿਸ ਤਰ੍ਹਾਂ ਮੇਰੀ ਗੋਦੀ ਦੇ ਵਿੱਚ ਪਿਆ ਹੋਇਆ, ਅਤੇ ਹੁਣ ਸਟੈਂਡ ਪਿਆ ਇਹ ਦੇਖੋ ਦੂਰ, ਅਤੇ ਪਰ ਮੈਂ ਚੱਕ ਨਹੀਂ ਸਕਦੀ ਹੈਗੀ, ਜੇ ਚੱਕੂਗੀ ਤਾਂ ਇਹ ਉੱਠ ਕੇ ਬੈਠ ਜੂਗਾ। ਐਕਚੁਲੀ ਨਾ ਇਹਨੂੰ ਬੇਚੈਨੀ ਹੋਈ ਪਈ ਹੈ ਕੱਲ੍ਹ ਦੀ ਪਰਸੋਂ ਦੀ, ਅਤੇ ਮੈਂ ਇਹ ਸੋਚਿਆ ਮੈਂ ਕਿਹਾ ਚੱਲ ਮੈਂ ਵੀ ਥੋੜ੍ਹੀ ਦੇਰ ਧੁੱਪ ਲਵਾ ਲਾਂ ਅਤੇ ਇਹਨੂੰ ਵੀ ਥੋੜ੍ਹੀ ਦੇਰ ਆਪਣੀ ਗੋਦੀ 'ਚ ਬਿਠਾ ਲਾਂ, ਹੈ ਨਾ। ਕੰਮ ਹਜੇ ਉਵੇਂ ਪਿਆ ਸਾਰਾ, ਦੇਖ ਲਓ ਕੱਪੜੇ ਹੀ ਧੋਤੇ ਸੀਗੇ ਬਸ ਮੈਂ, ਅਤੇ ਕੱਪੜੇ ਧੋਣ ਤੋਂ ਬਾਅਦ ਬਸ ਫਿਰ ਮੈਂ ਇਸ ਤਰ੍ਹਾਂ ਹੀ ਬੈਠ ਗਈ ਧੁੱਪੇ ਨਾਸ਼ਤਾ ਵਗੈਰਾ ਕਰਕੇ। ਅੱਜ ਕੁਛ ਥੋੜ੍ਹੀ ਜਿਹੀ ਮੇਰੀ ਹੈਲਥ ਵੀ ਡਾਊਨ ਹੀ ਲੱਗ ਰਹੀ ਹੈਗੀ ਹੈ, ਅਤੇ ਹੋ ਜਾਂਦਾ ਕਿਸੇ ਕਿਸੇ ਟਾਈਮ ਆਪਾਂ ਜਦੋਂ ਦਿਮਾਗ 'ਤੇ ਜ਼ਿਆਦਾ ਲੋਡ ਲੈ ਲੈਂਦੇ ਹਾਂ ਨਾ ਕਿਸੇ ਵੀ ਚੀਜ਼ ਦਾ, ਅਤੇ ਫਿਰ ਉਹ ਚੀਜ਼ ਲੋਡ ਨਾ ਆਪਣੀ ਬੋਡੀ ਐਕਸੈਪਟ ਨਹੀਂ ਕਰ ਪਾਉਂਦੀ, ਜਿਸ ਕਰਕੇ ਆਪਾਂ ਬਿਲਕੁਲ ਕਹਿੰਦੇ ਨਾ ਬੋਡੀ ਨੂੰ ਜਮ੍ਹਾਂ ਇਸ ਤਰ੍ਹਾਂ ਸਮਝਣ ਲੱਗ ਜਾਂਦੇ ਵੀ ਬੇਜਾਨ ਹੈ ਸਾਡੀ ਬੋਡੀ, ਹੈ ਨਾ। ਅਤੇ ਚਲੋ ਜੀ ਫਿਰ ਮਿਲਦੇ ਹਾਂ, ਹੈ ਨਾ। ਹੁਣ ਅੱਜ ਥੋੜ੍ਹੀਆਂ ਜੀਆਂ ਮਿੱਠੂ ਨਾਲ ਆਪਾਂ ਮਿੱਠੂ ਦੇ ਨਾਲ ਗੱਲਾਂ ਕਰ ਲਈਆਂ, ਹੈ ਨਾ। ਮਿੱਠੂ ਮਿੱਠੂ ਪਤਾ ਨਹੀਂ ਸੁਣ ਰਿਹਾ ਮੇਰਾ ਬੱਚਾ ਕਿ ਨਹੀਂ, ਬੱਚਿਆਂ ਤੋਂ ਵੱਧ ਕੇ ਹੋ ਜਾਂਦਾ ਇਹ। ਇਹ ਦੇਖ ਲਓ ਚੁੱਪ ਚਾਪ ਸ਼ਾਂਤੀ ਨਾਲ ਬੈਠਾ। ਆਪਾਂ ਤਾਂ ਫਿਰ ਵੀ ਦੱਸ ਦਿੰਦੇ ਹਾਂ ਆਪਾਂ ਇਹ ਖਾਣਾ ਆਪਾਂ ਉਹ ਖਾਣਾ, ਹੈ ਨਾ। ਵਿਚਾਰਾ ਕੀ ਦੱਸੇ, ਤਾਂ ਹੀ ਮੈਂ ਅਸੀਂ ਕੁਛ ਵੀ ਖਾਂਦੇ ਹਾਂ ਨਾ, ਇਹਨੂੰ ਥੋੜ੍ਹੀ ਜਿਹੀ ਚੀਜ਼ ਜ਼ਰੂਰ ਦਿੰਦੇ ਹੁੰਦੇ ਹਾਂ, ਹੈ ਨਾ। ਚਲੋ ਮਿੱਠੂ ਚੱਲੀਏ ਅੰਦਰ ਫਿਰ, ਹੈ ਚੱਲੀਏ। ਮੈਂ ਨਾ ਸੀਮਾ ਦਾ ਵੇਟ ਕਰ ਰਹੀ ਸੀਗੀ, ਮੈਂ ਕਿਹਾ ਚੱਲ ਸੀਮਾ ਆਊਗੀ ਫਿਰ ਅੰਦਰ ਜਾਂਦੀ ਹਾਂ, ਉਨੀ ਦੇਰ ਮੈਂ ਵੀ ਧੁੱਪ ਲੈ ਲਵਾਂ, ਹੈ ਨਾ। ਵੈਲਕਮ ਹੈ ਜੀ ਤੁਹਾਡਾ ਸਾਰਿਆਂ ਦਾ, ਕਿਵੇਂ ਹੋ ਤੁਸੀਂ ਸਾਰੇ ਜਾਣੇ? ਦਿਲ ਤੋਂ ਵੈਲਕਮ ਕਰਦੀ ਹਾਂ ਮੈਂ ਤੁਹਾਡਾ ਸਾਰਿਆਂ ਦਾ। ਥੈਂਕ ਯੂ ਸੋ ਮੱਚ, ਤੁਸੀਂ ਮੈਨੂੰ ਬਹੁਤ ਅੱਛੇ ਅੱਛੇ ਮੈਸੇਜ ਭੇਜਦੇ ਹੋ ਅਤੇ ਮੈਂ ਉਹਨਾਂ ਦਾ ਰਿਪਲਾਈ ਦਿੰਦੀ ਹੈਗੀ ਹਾਂ। ਅਤੇ ਜਿਹੜੇ ਜਿਹੜੇ ਵੀ ਮੈਸੇਜ ਆਉਂਦੇ ਹੈ, ਬਹੁਤ ਕਹਿੰਦੇ ਨਾ ਪਤਾ ਨਹੀਂ ਅਲੱਗ ਅਲੱਗ ਜਗ੍ਹਾ ਤੋਂ, ਜੰਮੂ ਤੋਂ, ਬੰਬੇ ਤੋਂ, ਹੈ ਨਾ, ਅਤੇ ਪਟਿਆਲੇ ਤੋਂ, ਅਤੇ ਜਿੰਨਾ ਜਿੰਨਾ ਦੇ ਸ਼ਹਿਰਾਂ ਦਾ ਨਾਮ ਨਹੀਂ ਬੋਲਿਆ, ਅਤੇ ਫਿਰ ਮੈਂ ਜ਼ਰੂਰ ਬੋਲੂੰਗੀ, ਪਹਿਲਾਂ ਯਾਦ ਰੱਖੂੰਗੀ, ਹੈ ਨਾ। ਲੁਧਿਆਣਾ ਤੋਂ, ਹੈ ਨਾ, ਅਤੇ ਸਾਡੇ ਰਜਨੀ ਜੀ ਹੈਗੇ ਹੈ, ਹੈ ਨਾ, ਉਹਨਾਂ ਦਾ ਨਾਮ ਮੈਂ ਪਰਸੋਂ ਬੋਲਤਾ ਸੀਗਾ ਅਤੇ ਉਹਨਾਂ ਦਾ ਉਹ ਨਾਮ ਨਹੀਂ ਸੀਗਾ। ਅਤੇ ਕਈ ਵਾਰ ਨਾ ਇਸ ਤਰ੍ਹਾਂ ਹੁੰਦਾ ਕਿ ਅਸੀਂ ਮੈਸੇਜ ਤੋਂ ਹੀ ਸਮਝ ਜਾਂਦੇ ਹਾਂ ਕਿ ਅਸੀਂ ਉਹਨਾਂ ਦਾ ਮੈਸੇਜ ਆਇਆ, ਉਹਨਾਂ ਦਾ ਮੈਸੇਜ, ਇੱਕ ਨਾ ਗੈਸ ਕਰ ਲੈਂਦੇ ਹਾਂ ਦਿਮਾਗ ਦੇ ਵਿੱਚ। ਮਤਲਬ ਆਪਾਂ ਵੀਡੀਓ ਦੇ ਵਿੱਚ ਵੀ ਇੱਕ ਦੂਜੇ ਨੂੰ ਕੋਈ ਇੰਨਾ ਥੋੜ੍ਹੀ ਜਾਣ ਪਾਉਂਦੇ ਹਾਂ,
ਤੇ ਤੁਸੀਂ ਮੇਰਾ ਵਲੌਗ ਦੇਖਦੇ ਹੋ ਤੇ ਮੇਰੇ ਵਲੌਗ ਨੂੰ ਤੁਸੀਂ ਪਸੰਦ ਕਰਦੇ ਹੋ ਤੇ ਮੈਂ ਤੁਹਾਨੂੰ ਮਤਲਬ ਮੈਸੇਜ ਰਾਹੀਂ ਪਹਿਚਾਣ ਲੈਂਦੀ ਹਾਂ, ਬਸ ਇਹੀ ਹੁੰਦਾ ਹੈ ਨਾ। ਤੇ ਬਾਕੀ ਮੈਂ ਜਿਸ ਤਰ੍ਹਾਂ ਸਿੰਪਲ ਵਲੌਗ ਪਾਉਂਦੀ ਹੈਗੀ ਹਾਂ ਤੇ ਮੈਨੂੰ ਉਸ ਤਰ੍ਹਾਂ ਦੇ ਹੀ ਵਲੌਗ ਪਾਉਣੇ ਆਉਂਦੇ ਹੈਗੇ ਆ। ਜ਼ਿਆਦਾ ਨਾ ਕਹਿੰਦੇ ਆ ਲੰਬੇ ਚੌੜੇ ਜਾਂ ਫਿਰ ਕੰਮ ਕੁੰਮ ਵਾਲੇ, ਜਿਵੇਂ ਆਹ ਬਣਾ ਲਿਆ ਉਹ ਬਣਾ ਲਿਆ, ਜੋ ਵੀ ਮੈਨੂੰ ਆਉਂਦਾ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਹਾਂ ਤੇ ਜੋ ਵੀ ਮੇਰੇ ਘਰ ਦੇ ਵਿੱਚ ਬੰਦਾ ਹੈਗਾ ਤੇ ਉਹੀ ਮੈਂ ਸਭ ਚੀਜ਼ਾਂ ਤੁਹਾਡੇ ਨਾਲ ਸ਼ੇਅਰ ਕਰਦੀ ਹੈਗੀ ਹਾਂ। ਬਾਕੀ ਜਿਵੇਂ ਇੱਕ ਮੈਸੇਜ ਆਇਆ ਸੀਗਾ ਤੇ ਮੈਨੂੰ ਨਾਮ ਨਹੀਂ ਸ਼ਾਇਦ ਯਾਦ ਆ ਰਿਹਾ, ਵੈਸੇ ਤਾਂ ਮੈਨੂੰ ਸਾਰਿਆਂ ਦੇ ਨਾਮ ਯਾਦ ਹੈ ਕਿ ਤੁਸੀਂ ਜੋ ਜੋ ਵੀ ਮੈਨੂੰ ਮੈਸੇਜ ਭੇਜਦੇ ਹੋ ਮੈਂ ਨਾਮ ਉੱਪਰ ਦੇਖ ਲੈਂਦੀ ਹੁੰਦੀ ਹਾਂ, ਤੇ ਤੁਸੀਂ ਜ਼ਰੂਰ ਮੈਸੇਜ ਦੇ ਵਿੱਚ ਆਪਣਾ ਨਾਮ ਜ਼ਰੂਰ ਭੇਜਿਆ ਕਰੋ ਤਾਂ ਕਿ ਮੈਂ ਵੀਡੀਓ ਦੇ ਵਿੱਚ ਤੁਹਾਡਾ ਨਾਮ ਬੋਲ ਸਕਾਂ, ਹੈ ਨਾ। ਅਤੇ ਜਿਵੇਂ ਮੈਂ ਪ੍ਰਾਥਮਾ ਜੀ ਦਾ ਲੁਧਿਆਣਾ ਤੋਂ, ਉਹਨਾਂ ਦਾ ਨਾਮ ਰਜਨੀ ਸੀ ਅਤੇ ਮੈਂ ਉਹਨਾਂ ਦੇ ਨਾਮ ਤੋਂ ਹੀ ਜੋ ਵੀ ਉਹਨਾਂ ਦਾ ਨਾਮ ਮਤਲਬ ਲਿਖਿਆ ਹੋਇਆ ਸੀ ਮੈਂ ਉਹੀ ਨਾਮ ਤੋਂ ਬੋਲਿਆ, ਅਤੇ ਪਲੀਜ਼ ਤੁਸੀਂ ਮੈਨੂੰ ਨਾਮ ਜ਼ਰੂਰ ਦੱਸਿਆ ਕਰੋ, ਹੈ ਨਾ। ਅਤੇ ਜੋ ਜੋ ਵੀ ਮੇਰਾ ਵਲੌਗ ਦੇਖਦੇ ਹੋ ਅਤੇ ਜਿਨ੍ਹਾਂ ਜਿਨ੍ਹਾਂ ਨੂੰ ਵੀ ਮੇਰਾ ਵਲੌਗ ਪਸੰਦ ਆਉਂਦਾ। ਅਤੇ ਬਾਕੀ ਅੱਜ ਥੋੜ੍ਹੀ ਜਿਹੀ ਮਿੱਠੂ ਬਾਰੇ ਮੈਸੇਜ ਆਇਆ ਸੀਗਾ, ਥੋੜ੍ਹਾ ਜਿਹਾ ਡਿਸਕਸ ਹੋਇਆ ਸੀਗਾ। ਮਿੱਠੂ ਨੂੰ ਇੱਕ ਅਸੀਂ ਮਤਲਬ ਨਾ ਕਹਿੰਦੇ ਹੈ ਇਹ ਨਹੀਂ ਹੈ, ਉਹਨਾਂ ਨੇ ਲਿਖਿਆ ਸੀ ਮੈਸੇਜ ਕਿ ਤੁਹਾਡੇ ਬੱਚੇ ਨਹੀਂ ਹੈਗੇ, ਅਤੇ ਬੱਚੇ ਹੈਗੇ ਆ ਮੇਰੇ ਪਰ ਬੱਚੇ ਮੇਰੇ ਵੀਡੀਓ 'ਚ ਨਹੀਂ ਆਉਂਦੇ, ਕਿਉਂਕਿ ਇੱਕ ਵੀਡੀਓ ਦੇ ਵਿੱਚ ਦੱਸੂੰਗੀ ਮੈਂ, ਦੋ ਵੀਡੀਓ ਦੇ ਵਿੱਚ ਦੱਸੂੰਗੀ, ਵਾਰ ਵਾਰ ਮੇਰੇ ਤੋਂ ਵੀ ਨਹੀਂ, ਹੈ ਨਾ, ਹਰੇਕ ਵੀਡੀਓ ਦੇ ਵਿੱਚ ਜ਼ਿਕਰ ਨਹੀਂ ਹੁੰਦਾ, ਫਿਰ ਤਾਂ ਆਪਾਂ ਇਹੀ ਦੱਸਣ ਲੱਗ ਜਾਂਗੇ ਸਾਰੀ ਵੀਡੀਓ ਦੇ ਵਿੱਚ, ਅਤੇ ਫਿਰ ਤੁਹਾਡੇ ਹੀ ਮੈਸੇਜ ਆਉਣਗੇ ਕਿ ਤੁਸੀਂ ਵਾਰ ਵਾਰ ਇੱਕੋ ਹੀ ਜ਼ਿਕਰ ਕਰਦੇ ਰਹਿੰਦੇ ਹੈਗੇ ਹੋ। ਸੋ ਮੇਰੇ ਬੱਚੇ ਹੈਗੇ ਪਰ ਮੈਂ ਮਿੱਠੂ ਨਾਲ ਖੁਦ ਬਹੁਤ ਪਿਆਰ ਕਰਦੀ ਹਾਂ। ਇਕੱਲੇਪਨ ਦਾ ਮੈਂ ਤਾਂ ਦੱਸਦੀ ਹੁੰਦੀ ਹਾਂ ਕਿਉਂਕਿ ਇਕੱਲਾਪਨ ਇੱਕ ਇਸ ਤਰ੍ਹਾਂ ਹੁੰਦਾ ਕਿ ਸਾਰਾ ਦਿਨ ਘਰ ਵੀ ਨਹੀਂ ਹੁੰਦੇ, ਨਾ ਬੱਚੇ ਨਾ ਮੇਰੇ ਹਸਬੈਂਡ, ਹੈ ਨਾ। ਅਤੇ ਸੁੱਖ ਨਾਲ ਕਹਿੰਦੇ ਨਾ ਜਦੋਂ ਘਰ ਦੇ ਵਿੱਚ ਅਸੀਂ ਇਕੱਲੇ ਹੋਈਏ, ਵੱਡਾ ਘਰ ਹੋਵੇ ਤਾਂ ਸਾਨੂੰ ਇਕੱਲਾਪਨ ਜਿਹਾ ਖਾਣ ਲੱਗ ਜਾਂਦਾ ਹੈਗਾ। ਕੁਛ ਮੈਂ ਐਸਾ ਕਦੇ ਸੋਚਿਆ ਨਹੀਂ ਸੀ ਇਕੱਲਾਪਨ ਮੈਨੂੰ ਖਾਂਦਾ ਹੈਗਾ, ਕਿਉਂਕਿ ਮੈਂ ਨਾ ਪਿੱਛੇ ਜੇ ਆਪਣੇ ਹਸਬੈਂਡ ਨੂੰ ਲੈ ਕੇ ਬਹੁਤ ਅਪਸੈਟ ਰਹੀ ਹਾਂ, ਬਹੁਤ ਹੀ ਜ਼ਿਆਦਾ। ਮੇਰੇ ਹਸਬੈਂਡ ਦੀ ਸਾਰੀ ਜ਼ਿੰਮੇਵਾਰੀ ਮੇਰੇ 'ਤੇ ਹੀ ਸੀਗੀ, ਅਤੇ ਉਹਨਾਂ ਨੂੰ ਵਾਸ਼ਰੂਮ ਤੱਕ ਲੈ ਕੇ ਜਾਣਾ, ਜਿਵੇਂ ਮੈਂ ਜ਼ਿਕਰ ਕਰਦੀ ਹੁੰਦੀ ਉਹਨਾਂ ਦੇ ਦੋ ਓਪਰੇਸ਼ਨ ਹੋਏ ਆ ਵੱਡੇ, ਅਤੇ ਸਾਰੀ ਜ਼ਿੰਮੇਵਾਰੀ ਮੇਰੇ 'ਤੇ ਹੀ ਸੀਗੀ, ਅਤੇ ਉਹਨਾਂ ਨੂੰ ਕੀ ਕਰਨਾ। ਉਸ ਤੋਂ ਬਾਅਦ ਮਤਲਬ ਮੇਰਾ ਮਨ ਵੀ ਬਹੁਤ ਜ਼ਿਆਦਾ ਸੈਂਸਿਟਿਵ ਹੋ ਗਿਆ ਉਹ ਚੀਜ਼ਾਂ ਦੇਖ ਦੇਖ ਕੇ, ਸਹਿ ਸਹਿ ਕੇ, ਹੈ ਨਾ, ਜਿਸ ਕਰਕੇ ਮੈਨੂੰ ਇਸ ਤਰ੍ਹਾਂ ਹੁੰਦਾ। ਮੈਂ ਆਪਣੇ ਹਸਬੈਂਡ ਵੀ ਆਫਿਸ ਚਲੇ ਜਾਂਦੇ ਆ ਨਾ, ਅਤੇ ਮੈਂ ਉਹਨਾਂ ਨੂੰ ਬੁਲਾ ਲੈਂਦੀ ਹਾਂ ਜਲਦੀ, ਵੀ ਜੇ ਅਗਰ ਮਤਲਬ ਟਾਈਮ ਤੋਂ ਜਲਦੀ ਮਤਲਬ ਫ੍ਰੀ ਹੁੰਦੇ ਹੈ ਜਾਂ ਫਿਰ ਉਹ ਕਿਤੇ ਵੀ ਨਹੀਂ ਜਾਂਦੇ ਹੈਗੇ ਇਸ ਤਰ੍ਹਾਂ ਮੇਰੇ ਬਿਨਾਂ, ਉਹਨਾਂ ਨੂੰ ਪਤਾ ਹੈ ਕਿ ਇਹ ਇਹਨੂੰ ਇਕੱਲਾਪਨ ਫਿਰ ਮਤਲਬ ਖਾਣ ਲੱਗ ਜਾਂਦਾ ਹੈਗਾ। ਕਿਉਂਕਿ ਜਦੋਂ ਸਾਡਾ ਮਨ ਸੈਂਸਿਟਿਵ ਹੋ ਜਾਂਦਾ ਨਾ, ਅਤੇ ਉਦੋਂ ਸਾਡੇ ਨਾਲ ਕਈ ਚੀਜ਼ਾਂ ਮਤਲਬ ਸਾਨੂੰ ਨੁਕਸਾਨ ਦੇਣ ਲੱਗ ਜਾਂਦੀਆਂ। ਤਾਂ ਹੀ ਤਾਂ ਕਹਿੰਦੇ ਟੈਨਸ਼ਨ ਨਹੀਂ ਲੈਣੀ ਚਾਹੀਦੀ। ਜਦੋਂ ਅਸੀਂ ਟੈਨਸ਼ਨ ਲੈਣ ਲੱਗ ਜਾਂਦੇ ਨਾ, ਤਾਂ ਕੋਈ ਨਾ ਕੋਈ ਮਤਲਬ ਚੀਜ਼ ਸਾਡੇ ਸਰੀਰ ਨੂੰ ਖਰਾਬ ਕਰਨ ਲੱਗ ਜਾਂਦੀ ਹੈਗੀ ਹੈ। ਅਤੇ ਮਿੱਠੂ ਤਾਂ ਬਹੁਤ ਪਿਆਰਾ ਹੈਗਾ, ਤੁਹਾਨੂੰ ਸਾਰਿਆਂ ਨੂੰ ਵੀ ਬਹੁਤ ਪਿਆਰਾ ਲੱਗਦਾ, ਸਵੀਟ ਬਹੁਤ ਹੈ ਮਿੱਠੂ। ਅਤੇ ਇਹ ਸਾਰਾ ਦਿਨ ਮੈਨੂੰ ਇਸ ਤਰ੍ਹਾਂ ਹੀ ਕਦੇ ਉੱਧਰ ਭੱਜ ਗਿਆ ਉੱਧਰ ਭੱਜ ਗਿਆ, ਅਤੇ ਮੈਨੂੰ ਬਹੁਤ ਅੱਛਾ ਲੱਗਦਾ ਇਹਦੇ ਨਾਲ ਘਰ ਰਹਿਣਾ, ਹੈ ਨਾ। ਅਤੇ ਇਹ ਮਤਲਬ ਸੀ ਮੇਰਾ ਕਹਿਣ ਦਾ। ਅਤੇ ਬਾਕੀ ਜਿਵੇਂ ਵੀ ਵਲੌਗ ਬਣ ਰਹੇ ਹੈਗੇ ਹੈ, ਹੈ ਨਾ, ਕਿਉਂਕਿ ਹਜੇ ਆਪਾਂ ਕਿਤੇ ਠੰਡ ਕਰਕੇ ਬਾਹਰ ਵੀ ਨਹੀਂ ਨਿਕਲ ਪਾਉਂਦੇ, ਔਰ ਮੇਰੇ ਹਸਬੈਂਡ ਦੀ ਡਿਊਟੀ ਇਸ ਤਰ੍ਹਾਂ ਦੀ ਹੈ ਨਾ ਕਿ ਅਸੀਂ ਮਤਲਬ ਜਿਵੇਂ ਬੰਦਾ ਕਹਿੰਦਾ ਨਾ ਕਿ ਫ੍ਰੀ ਮਾਇੰਡ ਹੋ ਕੇ ਕਿਤੇ ਜਾਈਏ, ਉਹ ਅਸੀਂ ਹਜੇ ਮਤਲਬ ਜਾ ਨਹੀਂ ਸਕਦੇ ਹੈਗੇ, ਕਿਉਂਕਿ ਘਰ ਦੀ ਰਿਸਪੋਂਸੀਬਿਲਟੀ ਵੀ ਮਤਲਬ ਹੈ, ਅਤੇ ਕੁਛ ਮੇਰੇ ਹਸਬੈਂਡ ਕੋਲ ਟਾਈਮ ਬਹੁਤ ਘੱਟ ਹੁੰਦਾ ਹੈਗਾ। ਜਿੰਨਾ ਕੁ ਟਾਈਮ ਹੁੰਦਾ ਫਿਰ ਅਸੀਂ, ਮੈਨੂੰ ਵੀ ਘੁੰਮਣ ਦਾ ਸ਼ੌਂਕ ਨਹੀਂ ਹੈਗਾ ਬਿਲਕੁਲ ਵੀ, ਕਹਿੰਦੇ ਨਾ ਇੱਕ ਘੁੰਮਣ ਦਾ ਸ਼ੌਂਕ ਹੁੰਦਾ ਫਿਰ ਹੀ ਹੈ। ਅਤੇ ਬਾਕੀ ਰਹੀ ਕਿਤੇ ਮਤਲਬ ਜਿਵੇਂ ਆਪਾਂ ਚਲੇ ਜਾਂਦੇ ਹਾਂ, ਉਹ ਵੀ ਮੈਨੂੰ ਬਿਲਕੁਲ ਵੀ ਸ਼ੌਂਕ ਨਹੀਂ ਹੈਗਾ। ਪਹਿਲਾਂ ਬਹੁਤ ਸ਼ੌਂਕ ਸੀਗਾ ਮੈਨੂੰ ਇੱਧਰ ਜਾਵਾਂ, ਕਹਿੰਦੇ ਨਾ ਕੁਛ ਹਾਲਾਤ ਸਿਖਾ ਦਿੰਦੇ ਆ, ਕੁਛ ਟਾਈਮ ਸਿਖਾ ਦਿੰਦੇ ਆ। ਸੋ ਜੋ ਵੀ ਮੈਂ ਵੀਡੀਓ ਦੇ ਵਿੱਚ ਬੋਲਦੀ ਹਾਂ, ਆਪਣੀ ਜੋ ਲਾਈਫ ਦੇ ਨਾਲ ਮੇਰੀਆਂ ਗੱਲਾਂ ਜੁੜੀਆਂ ਹੋਈਆਂ, ਮੈਂ ਕਿਸੇ ਦੀ ਲਾਈਫ ਦੇ ਵਿੱਚ ਮਤਲਬ ਵਿੱਚੋਂ ਗੱਲਾਂ ਚੁੱਕ ਕੇ ਅਤੇ ਮੈਂ ਇਸ ਤਰ੍ਹਾਂ ਨਹੀਂ ਬੋਲਦੀ ਹੈਗੀ, ਅਤੇ ਮੈਂ ਸਿਰਫ ਆਪਣੀ ਲਾਈਫ ਬਾਰੇ ਹੀ, ਮੈਂ ਸ਼ੋਰਟ ਵੀਡੀਓ ਦੇ ਵਿੱਚ ਵੀ ਇਸ ਤਰ੍ਹਾਂ ਹੀ ਦੱਸਦੀ ਹੁੰਦੀ ਹਾਂ ਕਿ ਮੈਂ ਆਪਣੀ ਲਾਈਫ ਬਾਰੇ ਜਾਂ ਆਪਣੇ ਬਾਰੇ ਗੱਲ ਕਰਦੀ ਹੁੰਦੀ, ਮੈਂ ਕਿਸੇ ਬਾਰੇ ਗੱਲ ਨਹੀਂ ਕਰਦੀ ਹੁੰਦੀ। ਅਤੇ ਕੋਈ ਵੀ ਆਪਣੇ
ਦੇ ਤੇ ਨਾ ਲਵੇ। ਸਭ ਦੇ ਘਰਾਂ ਦੇ ਵਿੱਚ ਸਭ ਦੀ ਅਲੱਗ ਅਲੱਗ ਸਟੋਰੀ ਹੁੰਦੀ ਹੈਗੀ ਹੈ, ਕਿਸੇ ਦੀ ਕਿਵੇਂ ਹੁੰਦੀ ਕਿਸੇ ਦੀ ਕਿਵੇਂ ਹੁੰਦੀ ਹੈ। ਪਰ ਕਹਿੰਦੇ ਨਾ ਯੂਟਿਊਬ 'ਤੇ ਆਏ ਹਾਂ ਅਤੇ ਕਹਿੰਦੇ ਨਾ ਤੁਸੀਂ ਵੀ ਸਾਡੀ ਇੱਕ ਫੈਮਿਲੀ ਬਣ ਚੁੱਕੇ ਹੋ ਸਾਰੇ ਜਾਣੇ, ਅਤੇ ਹਰੇਕ ਗੱਲ ਜੇ ਆਪਾਂ ਹਰੇਕ ਨਾਲ ਤਾਂ ਮਤਲਬ ਗੱਲਾਂ ਕਰ ਨਹੀਂ ਸਕਦੇ ਹੈਗੇ, ਜੇ ਤੁਸੀਂ ਮੇਰਾ ਵਲੋਗ ਦੇਖਦੇ ਹੋ ਅਤੇ ਮੇਰੇ ਨਾਲ ਮਤਲਬ ਕਹਿਣ ਦਾ ਕਿ ਜਿਵੇਂ ਤੁਸੀਂ ਮੇਰਾ ਵਲੋਗ ਦੇਖਦੇ ਹੋ, ਹੈ ਨਾ, ਤੁਸੀਂ ਮੇਰਾ ਵਲੋਗ ਪਸੰਦ ਕਰਦੇ ਹੋ ਅਤੇ ਮੇਰਾ ਵੀ ਜੀ ਕਰਦਾ ਕਿ ਮੈਂ ਤੁਹਾਡੇ ਨਾਲ ਹਰੇਕ ਗੱਲ ਆਪਣੀ ਸ਼ੇਅਰ ਕਰਾਂ, ਅਤੇ ਮੈਨੂੰ ਵੀ ਅੱਛਾ ਲੱਗਦਾ ਹੈਗਾ। ਅਤੇ ਕਹਿੰਦੇ ਨਾ ਇੱਕ ਆਪਾਂ ਵੀ ਫੈਮਿਲੀ ਬਣ ਚੁੱਕੇ ਹੁੰਦੇ ਹਾਂ ਕਿ ਤੁਸੀਂ ਦਿਲਚਸਪੀ ਦੇ ਨਾਲ ਦੇਖਦੇ ਹੋ ਕਿ ਅੱਜ ਵਲੋਗ 'ਚ ਕੀ ਆਊਗਾ ਅਤੇ ਅੱਜ ਵਲੋਗ 'ਚ ਮੈਂ ਕੀ ਬੋਲੂੰਗੀ। ਅਤੇ ਉਵੇਂ ਮੈਨੂੰ ਵੀ ਮਤਲਬ ਇਸ ਤਰ੍ਹਾਂ ਹੁੰਦਾ ਕਿ ਮੈਂ ਅੱਜ ਵਲੋਗ ਪਾਵਾਂ ਅਤੇ ਤੁਹਾਡੇ ਅੱਛੇ ਅੱਛੇ ਮੈਸੇਜ ਆਉਣ, ਅਤੇ ਮੈਨੂੰ ਤੁਸੀਂ ਦੱਸੋ ਕਿ ਮੇਰੇ ਵਲੋਗ 'ਚ ਤੁਹਾਨੂੰ ਕੀ ਚੰਗਾ ਲੱਗਦਾ, ਕੀ ਅੱਛਾ ਲੱਗਦਾ ਹੈਗਾ, ਅਤੇ ਮੈਂ ਕੀ ਬਣਾਵਾਂ, ਕੀ ਖਾਵਾਂ, ਹੈ ਨਾ, ਅਤੇ ਮਤਲਬ ਮੈਂ ਦੱਸਾਂ ਅਤੇ ਤੁਸੀਂ ਵੀ ਮੈਨੂੰ ਪੁੱਛੋ ਕਿ ਅੱਜ ਅੱਛਾ ਸੀ ਕੁਛ ਜਾਂ ਇਸ ਤਰ੍ਹਾਂ। ਅਤੇ ਜੋ ਵੀ ਸਿੰਪਲ ਰੈਸਪੀ ਹੁੰਦੀ ਹੈ ਉਹੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਹੈਗੀ ਹਾਂ। ਅਤੇ ਹੁਣ ਮੈਂ ਸੋਚ ਰਹੀ ਸੀਗੀ ਕਿ ਮੈਂ ਦੇਖਦੀ ਹਾਂ ਜੇ ਘਰ ਦੇ ਵਿੱਚ ਸਮਾਨ ਪੂਰਾ ਹੋਇਆ, ਅਤੇ ਇੱਕ ਮੈਸੇਜ ਮੈਨੂੰ ਆਇਆ ਸੀਗਾ ਕਿ ਦੀਦੀ ਤੁਸੀਂ ਆਟੇ ਦਾ ਕੇਕ ਬਣਾਓ, ਹੈ ਨਾ, ਆਟੇ ਅਤੇ ਗੁੜ ਦਾ, ਅਤੇ ਉਹ ਮੈਂ ਬਣਾਉਂਗੀ ਜੇ ਮੇਰੇ ਕੋਲ ਅੱਜ ਸਮਾਨ ਪੂਰਾ ਹੋਇਆ। ਕਿਉਂਕਿ ਕਈ ਵਾਰ ਇਸ ਤਰ੍ਹਾਂ ਹੁੰਦਾ ਨਾ ਵਿੱਚ ਕੇਕ ਦੇ ਵੀ ਕਾਫੀ ਸਾਰੀਆਂ ਚੀਜ਼ਾਂ ਪੈਂਦੀਆਂ ਹੈਗੀਆਂ, ਅਤੇ ਮੈਂ ਦੇਖਦੀ ਹਾਂ ਕਿਉਂਕਿ ਬਣਾਉਣਾ ਤਾਂ ਆਟੇ ਅਤੇ ਗੁੜ ਦਾ ਹੀ ਹੈ, ਹੈ ਨਾ। ਜਿਵੇਂ ਤੁਸੀਂ ਮਤਲਬ ਦੇਖ ਰਹੇ ਹੋਗੇ ਕਿ ਮੈਂ ਤਾਂ ਸਿੰਪਲ, ਮੇਰੇ ਕੋਲ ਮੈਂ ਜ਼ਿਆਦਾ ਫੋਰਮੈਲਿਟੀਆਂ 'ਚ ਨਹੀਂ ਆਉਂਦੀ ਹੈਗੀ ਕਿ ਮੈਂ ਇਹ ਬਣਾ ਦੂੰਗੀ, ਮੈਂ ਵੋ ਬਣਾ ਦੂੰਗੀ, ਹੈ ਨਾ। ਅਤੇ ਮੈਂ ਸੋਚਾਂ ਮੈਂ ਹੁਣ ਮਾਰਕੀਟ ਜਾਵਾਂ ਫਿਰ ਸਮਾਨ ਲੈ ਕੇ ਆਵਾਂ, ਹੈ ਨਾ। ਮੈਂ ਦੱਸ ਦਿੰਦੀ ਹਾਂ ਤੁਹਾਨੂੰ ਕਿ ਮੈਂ ਅਗਰ ਮੇਰੇ ਕੋਲ ਅਵੇਲੇਬਲ ਹੋਇਆ ਸਮਾਨ ਤਾਂ ਕੇਕ ਬਣਾਉਣ ਨੂੰ ਮੈਂ ਟਾਈਮ ਹੀ ਨਹੀਂ ਲਾਉਂਦੀ ਹੈਗੀ, ਜੋ ਆਉਂਦਾ ਹੈ ਅਤੇ ਮੈਂ ਉਹ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ। ਅਤੇ ਬਾਕੀ ਇਸ ਵੀਡੀਓ ਦਾ ਆਪਾਂ ਇੰਡੈਥ ਹੀ ਕਰਾਂਗੇ, ਅਤੇ ਅੱਜ ਮਤਲਬ ਇਹੀ ਕਹਿੰਦੇ ਨਾ ਗੱਪਸ਼ੱਪ, ਜਿਵੇਂ ਮੈਂ ਮਿੱਠੂ ਦੇ ਨਾਲ ਹੁਣ ਵੀਡੀਓ ਤੁਸੀਂ ਪਿਛਲਾ ਕਲਿੱਪ ਦੇਖ ਚੁੱਕੇ ਹੋ ਕਿ ਬਹੁਤ ਸੁਪਨਾ ਮੇਰੇ ਹਸਬੈਂਡ ਦਾ ਔਰ ਮੇਰਾ ਕਿ ਅਸੀਂ ਕਹਿੰਦੇ ਨਾ ਇੱਕ ਸਪਨੋ ਕਾ ਘਰ ਹੋਗਾ, ਅਤੇ ਉਹਦੇ ਵਿੱਚ ਮਤਲਬ ਅਸੀਂ ਬੇਜ਼ੁਬਾਨ ਜਾਨਵਰਾਂ ਦੀ ਜਗ੍ਹਾ ਇੱਕ ਐਸੀ ਜ਼ਰੂਰ ਬਣਾਵਾਂਗੇ, ਕੱਚੀ ਜਗ੍ਹਾ ਜਿਵੇਂ ਤੁਸੀਂ ਮਿੱਠੂ ਦੀ ਹੁਣ ਦੇਖਦੇ ਹੋ ਕਈ ਵੀਡੀਓ ਦੇ ਵਿੱਚ, ਅਤੇ ਮੈਂ ਉਹ ਖੁਰਪੀ ਦੇ ਨਾਲ ਖੁਰਚ ਕੇ ਅਤੇ ਮੈਂ ਮਿੱਟੀ ਪੱਟ ਦਿੰਦੀ ਹਾਂ ਅਤੇ ਉਹ ਖੁਸ਼ ਹੋ ਕੇ ਉਹਦੇ ਵਿੱਚ ਖੇਡਦਾ। ਅਤੇ ਬਸ ਜ਼ਿਆਦਾ ਕਹਿੰਦੇ ਨਾ ਸਾਡੀ ਵੱਡੀ ਡਿਮਾਂਡ ਨਹੀਂ ਹੈਗੀ ਮੇਰੇ ਔਰ ਮੇਰੇ ਹਸਬੈਂਡ ਦੀ, ਕਹਿੰਦੇ ਬਸ ਕਹਿੰਦੇ ਨਾ ਬਾਕੀ ਕਰਨਾ ਤਾਂ ਜੋ ਰੱਬ ਨੇ ਲਿਖਿਆ ਉਹੀ ਹੋਣਾ ਹੈਗਾ। ਅਤੇ ਮਤਲਬ ਕਹਿੰਦੇ ਨਾ ਆਪਦੀ ਗੁੰਜਾਇਸ਼ ਓਨੀ ਹੀ ਰੱਖੋ ਜਿਹਦੇ ਵਿੱਚ ਤੁਹਾਨੂੰ ਬਹੁਤ ਸਾਰੀ ਖੁਸ਼ੀ ਮਿਲ ਸਕੇ। ਅਤੇ ਬਸ ਬਾਕੀ ਮੇਰੀ ਜਿਹੜੀ ਲੈਂਗੁਏਜ ਹੈ ਨਾ, ਮੈਂ ਤੁਹਾਨੂੰ ਦੱਸਦੀ ਹਾਂ ਮੇਰੀ ਜਿਹੜੀ ਲੈਂਗੁਏਜ ਹੈ ਉਹ ਇਸ ਤਰ੍ਹਾਂ ਹੀ ਹੈ ਥੋੜ੍ਹੀ ਜਿਹੀ, ਜਿਵੇਂ ਮੈਂ ਨਾ ਮਤਲਬ ਫ੍ਰੀ ਜਿਹਾ ਹੋ ਕੇ ਜਿਵੇਂ ਘਰ ਬੋਲਦੀ ਹਾਂ ਉਵੇਂ ਤੁਹਾਡਾ ਮੈਂ ਮਤਲਬ ਤੁਹਾਡੇ ਸਾਹਮਣੇ ਵੋਇਸ ਓਵਰ ਕਰ ਦਿੰਦੀ ਹੈਗੀ ਹਾਂ। ਅਤੇ ਅਗਰ ਕੋਈ ਚੀਜ਼ ਦੇ ਵਿੱਚ ਹੁਣ ਦੇਖੋ ਜਿਵੇਂ ਨਹੀਂ ਸਮਝ ਆਉਂਦੀ ਵੀ ਤੁਸੀਂ ਕੀ ਬੋਲਿਆ, ਹੈ ਨਾ, ਤਾਂ ਤੁਸੀਂ ਜ਼ਰੂਰ ਮੈਨੂੰ ਦੱਸ ਦਿਆ ਕਰੋ ਮੈਸੇਜ ਕਰਕੇ, ਅਤੇ ਮੈਂ ਤੁਹਾਡਾ ਜਵਾਬ ਦਊਂਗੀ, ਹੈ ਨਾ। ਅਤੇ ਹੋਰ ਤਾਂ ਕੁਛ ਨਹੀਂ ਮੈਂ ਕਹਿਣਾ ਸੀਗਾ, ਹੈ ਨਾ। ਅਤੇ ਮੈਂ ਕਿਹਾ ਚਲੋ ਰੋਜ਼ ਰੋਜ਼ ਗੱਲਾਂ ਹੁੰਦੀਆਂ ਵੀ ਨਹੀਂ ਹੈਗੀਆਂ ਅਤੇ ਕੰਮ ਰੋਜ਼ ਰੋਜ਼ ਆਪਾਂ ਦਿਖਾਉਂਦੇ ਹੈਗੇ ਹਾਂ, ਅਤੇ ਅੱਜ ਥੋੜ੍ਹੀ ਜਿਹੀ ਗੱਪਸ਼ੱਪ, ਹੈ ਨਾ, ਮਾਰ ਲਈਏ। ਕੱਲ੍ਹ ਮੈਂ ਜਾਣਾ ਡਾਕਟਰ ਕੋਲ, ਅਤੇ ਕੱਲ੍ਹ ਮੇਰੀ ਹੈਗੀ ਤੀਸਰੀ ਸੀਟਿੰਗ, ਅਤੇ ਮੇਰੇ ਦੰਦਾਂ ਨੂੰ ਬਹੁਤ ਫਰਕ ਪਿਆ, ਬਹੁਤ ਹੀ ਜ਼ਿਆਦਾ ਫਰਕ ਪਿਆ, ਨਹੀਂ ਤਾਂ ਮੈਨੂੰ ਗਰਮ ਠੰਡਾ ਇੰਨਾ ਲੱਗਦਾ ਸੀ ਬਹੁਤ ਜ਼ਿਆਦਾ। ਡਾਕਟਰ ਨੇ ਵੀ ਕਿਹਾ, ਮੈਂ ਕਿਹਾ ਸੀ ਮੈਂ, ਡਾਕਟਰ ਸਾਹਿਬ ਮੇਰੇ ਤੋਂ ਉੱਠਿਆ ਨਹੀਂ ਜਾਂਦਾ, ਕਮਜ਼ੋਰੀ ਮਹਿਸੂਸ ਹੁੰਦੀ ਹੈ ਅਤੇ ਬੋਡੀ ਕੰਬਦੀ ਹੈ, ਕਹਿੰਦੇ ਸਾਰਾ ਦਵਾਈਆਂ ਦੀ ਵਜ੍ਹਾ ਨਾਲ ਹੈ, ਥੋੜ੍ਹਾ ਜਿਹਾ ਕਸ਼ਟ ਸਹਿ ਲਓ ਫਿਰ ਤੁਹਾਨੂੰ ਬਹੁਤ ਜ਼ਿਆਦਾ ਆਰਾਮ ਮਿਲੇਗਾ। ਮੈਂ ਕਿਹਾ ਚਲੋ ਠੀਕ ਹੈ, ਚਲੋ ਜੀ ਫਿਰ ਹੁਣ ਆਪਾਂ ਕਿਚਨ 'ਚ ਚੱਲਦੇ ਹਾਂ ਅਤੇ ਦੇਖਦੇ ਹਾਂ ਸਮਾਨ ਹੈਗਾ ਤਾਂ ਮੈਂ ਗੁੜ ਔਰ ਆਟੇ ਦਾ ਕੇਕ ਬਣਾਉਂਦੀ ਹਾਂ, ਠੀਕ ਹੈ। ਅਤੇ ਇਸ ਵਲੋਗ ਦਾ ਆਪਾਂ ਇੰਡੈਥ ਹੀ ਕਰਾਂਗੇ, ਕੱਲ੍ਹ ਨੂੰ ਫਿਰ ਇੱਕ ਨਵੇਂ ਵਲੋਗ ਦੇ ਨਾਲ ਮਿਲਾਂਗੇ। ਓਕੇ ਜੀ, ਬਾਏ ਬਾਏ। ਪਹਿਲਾਂ ਮੈਂ ਕਿਚਨ 'ਚ ਜਾਂਦੀ ਹਾਂ, ਦੇਖਦੀ ਹਾਂ ਅਗਰ ਅੱਗੋਂ ਰੈਸਪੀ ਮਤਲਬ ਮੈਂ ਦਿਖਾ ਦੀ ਤਾਂ ਸਮਝੋ ਠੀਕ ਹੈ, ਹੈ ਨਾ। ਅਤੇ ਨਹੀਂ ਤਾਂ ਫਿਰ ਆਪਾਂ ਇਸ ਵਲੋਗ ਦਾ ਐਂਡ ਇੱਥੇ ਹੀ ਕਰਾਂਗੇ। ਓਕੇ ਜੀ, ਬਾਏ ਬਾਏ। ਕੱਲ੍ਹ ਨੂੰ ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ, ਠੀਕ ਹੈ। ਪਹਿਲਾਂ ਮੈਂ ਆਪਾਂ ਰਸੋਈ 'ਚ ਚੱਲਦੇ ਹਾਂ, ਠੀਕ ਹੈ। ਹੁਣ ਹਜੇ ਬਾਏ ਬਾਏ ਨਹੀਂ ਕਹਿਣਾ, ਰਸੋਈ 'ਚ ਚੱਲਦੇ ਹਾਂ, ਠੀਕ ਹੈ, ਚਲੋ ਚੱਲੀਏ।
लो जी रसोई दे विच आगे देखा इनू तो है नहीं सी, है ना। तो साहब जी साढ़े खड़े सीगे, तो मैं बनाने लग गई। फिर आए तो मैनू कहते फटाफट मैनू चाह बना के दे दे। फिर मैं लग गई जी चाह बनाने वास्ते, क्योंकि मैं भी पीनी सी हजे चाह। तो मैं इन्हों कहा सी, मैं क्या मैं केक बनाने लगी सी तो इनू है नहीं सी तो कुछ साढ़े विच हसी मजाक चल रहा सीगा। तो तुहानू खांसी क्यों लग गई? चल कोई नहीं, हुण पहले वीडियो दे एंड कर ला। तो फिर देख लो जी, हुण आपां केक बनावांगे कल। हुण मैं बनाऊंगी चाह। तो ओके जी, बाय बाय, कल नू फिर मिलते हैं। बाय बाय।